हाँ जी भाई जी सत श्री अकाल जी। हाँ जी आप एक नवा ट्रैक्टर 3000 होर तैयार किया भाई जी। एक ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦਾ ਵੀ ਪਤਾ ਲੱਗਦਾ ਰਹੂਗਾ। ਤਾਂ ਇੰਜੋਏ ਕਰੋ ਵੀਡੀਓ ਨੂੰ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ ਜੀ। हाँ जी भाई जी ਉਹਨਾਂ ਦਾ ਬਹੁਤ ਸ਼ੌਕ ਨਾਲ ਰੱਖਿਆ ਜੀ ਟਰੈਕਟਰ, ਜੱਦੀ ਟਰੈਕਟਰ ਹੈ ਜੀ ਆ ਬਾਈ ਜੀ ਉਹਨਾਂ ਦਾ। ਤੇ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਤਿਆਰ ਕਰਵਾਇਆ ਤੇ ਜੀ ਸ਼ੌਕ ਵਜੋਂ ਰੱਖ ਕੇ ਤੇ ਜਾਣੀ ਕਿ ਵੇਚਣ ਦੀ ਤਰੀਕ ਜਿਵੇਂ ਕਈ ਵੇਚ ਦਿੰਦੇ ਆ ਜੀ, ਪੁਰਾਣੀਆਂ ਚੀਜ਼ਾਂ ਸਾਂਭਦੇ ਜਾਣੀ ਕਿ ਬਾਈ ਜੀ ਉਹਨਾਂ ਨੇ ਬਹੁਤ ਸਾਂਭ ਕੇ ਰੱਖਿਆ ਹੋਇਆ ਟਰੈਕਟਰ। ਇਹ 1973 ਮਾਡਲ ਆ ਬਾਈ ਜੀ। ਹਾਂਜੀ ਇਹ ਤੁਸੀਂ ਦੇਖ ਸਕਦੇ ਹੋ ਸਲੈਂਸਰ ਵੀ ਨਾਲ ਦਾ ਰੀਜਨਲ ਆ ਜੀ। ਹਰ ਇੱਕ ਪਾਰਟ ਜਾਣੀ ਕਿ ਇਹਦਾ ਤਕਰੀਬਨ ਨਾਲ ਦਾ ਹੀ ਆ ਜੀ। ਕੋਈ ਵੀ ਚੀਜ਼ ਤੁਸੀਂ ਦੇਖ ਸਕਦੇ ਹੋ ਜੀ। हाँ जी मतलब डीजल पंप दिखाओ ना नाल दा रीजनल ये सिमस दा लग्या जी। रीजनल पंप आई जी नाल दा डीजल। हाँ जी हाँ जी आप बाई जी उन्होंने हुण थोड़ी गल कराउने जी भी अपना काम किहो जिहा लग्या। बाई जी अपना काम किहो जिहा लग्या, तुहानूं वधिया लग्या जी अपना जिवें हुण पेंट दा काम जां किस तरह दा जी? ठीक है जी। जानी कि कोई रंग च अपने कोई कमी तां नहीं लगी जी तुहानूं कोई काम दे विच भी अपना बहुत वधिया लगे। ठीक है जी सत श्री अकाल बाई जी।